ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਜੋ ਤੁਸੀਂ ਦੇਖ ਰਹੇ ਜੀ ਸਾਰੇ ਦਾ ਸਾਰਾ, ਇਹ ਅੱਜ ਨਵਾਂ ਸਾਲ ਆ, ਲੱਖਾਂ ਸੰਗਤਾਂ ਦਾ ਅੱਜ ਇਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਲੰਗਰ ਨੇ। ਅੱਜ ਦਿੱਲੀ ਤੋਂ ਬਹੁਤ ਸੰਗਤਾਂ ਪਹੁੰਚੀਆਂ ਨੇ, ਹਜ਼ਾਰਾਂ ਲੋਕ ਇੱਥੇ ਲੰਗਰ ਛਕਣ ਨੂੰ ਪਹੁੰਚਦੇ ਨੇ। ਔਰ ਪਰ ਅੱਜ ਦਿੱਲੀ ਦੇ ਸੰਗਤਾਂ ਨੇ ਜਿਸ ਤਰੀਕੇ ਇੰਨਾ ਵੱਡਾ ਉਤਸ਼ਾਹ ਦਿਖਾਇਆ, ਪਰਵਾਂ ਲੋਕ ਇੱਥੇ ਪਹੁੰਚੇ ਨੇ ਨਵਾਂ ਸਾਲ ਮਨਾਉਣ ਵਾਸਤੇ। ਬਹੁਤ ਸਾਰੇ ਲੋਕ ਜਦੋਂ ਅਸੀਂ ਉਹਨਾਂ ਨੂੰ ਮਿਲਦੇ ਹਾਂ, ਉਹਨੂੰ ਪੁੱਛਦੇ ਹਾਂ ਕਿ ਤੁਸੀਂ ਕਿੱਥੋਂ ਆਏ ਜੀ, ਦੱਸੋ ਦਿੱਲੀ ਤੋਂ ਕਿਵੇਂ ਆਏ, ਸੁਣ ਰਹੇ ਲੋਕ ਤੁਹਾਨੂੰ ਦੱਸੋ ਕਿਵੇਂ ਆਏ ਦਿੱਲੀ ਤੋਂ, ਗੱਡੀ ਆਏ ਦੇਖਣ ਆਏ, ਬੱਚਿਆਂ ਦਿਖਾਉਣ ਦੇ ਆਏ, ਨਵਾਂ ਸਾਲ ਇੱਥੇ ਮਨਾਉਣਾ ਹੈ, ਨਵਾਂ ਸਾਲ ਇੱਥੇ ਮਨਾਉਣਾ, ਕਿਆ ਬਾਤ ਹੈ, ਅਸੀਂ ਤਾਂ ਅਨਾਊਂਸਮੈਂਟ ਕੀਤੀ ਸੀ ਨਵਾਂ ਸਾਲ ਮਨਾਉਣ ਦੇ ਆਏ ਇੱਥੇ। ਦੇਖੋ ਚਲੋ ਆਪਣੇ ਬੱਚਿਆਂ ਨੂੰ ਸਾਰੀਆਂ ਸੰਗਤਾਂ ਦਿੱਲੀ ਤੋਂ ਵੀ ਆਈਆਂ ਨੇ ਪੰਜਾਬ ਜੀ ਕੀ ਫਤਿਹ। ਨਹੀਂ ਨਹੀਂ ਮਹਾਰਾਜ, ਮੈਂ ਕਹਿ ਰਿਹਾ ਕਿ ਅੱਜ ਦਿੱਲੀ ਤੋਂ ਸੰਗਤਾਂ ਨਵਾਂ ਸਾਲ ਮਨਾਉਣ ਇੱਥੇ ਪਹੁੰਚੀਆਂ ਸਾਰੀਆਂ ਅੱਜ। ਸਤਿ ਸ਼੍ਰੀ ਅਕਾਲ, ਕਿੱਥੋਂ ਪਹੁੰਚੇ? ਅੰਮ੍ਰਿਤਸਰ ਤੋਂ ਆਏ ਨੇ। ਦੇਖੋ ਸਾਰੀਆਂ ਸੰਗਤਾਂ ਦਾ, ਔਰ ਜਿਹੜੇ ਲੋਕ ਸਾਨੂੰ ਅੱਤਵਾਦੀ ਕਹਿੰਦੇ ਨੇ, ਵੱਖਵਾਦੀ ਕਹਿੰਦੇ ਨੇ, ਉਹਨਾਂ ਦਿਖਾਉਣਾ ਚਾਹੁੰਦਾ ਕਿ ਦੇਖ ਲਓ ਕਿਤਨਾ ਅੱਜ ਨਵੇਂ ਸਾਲ ਦਾ ਦਿਨ ਆ, ਫਿਰ ਵੀ ਹਜ਼ਾਰਾਂ ਦੀ ਤਾਦਾਦ ਦੇ ਅੰਦਰ ਸੰਗਤਾਂ ਇੱਥੇ ਪਹੁੰਚੀਆਂ ਨੇ। ਦੇਖੋ ਕਿਸ ਤਰੀਕੇ ਇਹ ਸਿੰਘੂ ਬਾਰਡਰ ਤੁਸੀਂ ਦੇਖ ਰਹੇ ਜੇ, ਕੋਈ ਬੇਸ਼ੁਮਾਰ ਨਾ ਕੋਈ ਸੰਗਤਾਂ ਦਾ ਹੜ ਆਇਆ ਹੋਇਆ। ਦੇਖੋ ਪਹਿਲੇ ਸਾਲ ਦਾ ਪਹਿਲਾ ਦਿਨ ਆ, ਸੰਗਤਾਂ ਕਹਿੰਦੇ ਚਾਹ ਉਤਸ਼ਾਹ ਦੇ ਨਾਲ ਆਪਣੇ ਵੀਰਾਂ ਦੇ ਨਾਲ ਮਨਾਉਣ ਵਾਸਤੇ ਪਹੁੰਚਿਆ ਨੇ। ਤੁਸੀਂ ਦੇਖ ਰਹੇ ਜੇ ਕਿੱਥੋਂ ਪਹੁੰਚੇ ਜੇ ਦਿੱਲੀਓ, ਦੱਸੋ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੇ, ਅੱਛਾ ਲੱਗਾ ਨਵਾਂ ਸਾਲ ਮਨਾਉਣ ਆਏ ਬੱਚਿਆਂ ਨੂੰ ਕਹੋ ਬਾਕੀ ਨੂੰ ਨਵਾਂ ਸਾਲ ਦਾ ਇਹਨਾਂ ਨਾਲ ਮਨਾਇਆ ਜਾਏ, ਕਿਆ ਬਾਤ ਹੈ। ਦੇਖੋ ਇਸ ਤਰ੍ਹਾਂ ਦਿੱਲੀ ਦੇ ਲੋਕ ਹਜ਼ਾਰਾਂ ਤਾਦਾਦ ਦੇ ਅੰਦਰ ਅੱਜ ਦਿੱਲੀ ਦੀ ਸੰਗਤ ਇੱਥੇ ਪਹੁੰਚੀ ਆ। ਜਿਹੜੇ ਲੋਕ ਤੁਸੀਂ ਦੇਖੋ, ਆ ਬੱਚੇ ਤੁਸੀਂ ਦੇਖ ਰਹੇ ਜੇ, ਨੌਜਵਾਨ ਨੂੰ ਦੇਖੋ, ਹਰ ਇਨਸਾਨ ਅੱਜ ਇੱਕ ਭਾਵਨਾ ਲੈ ਕੇ ਪਹੁੰਚਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਕਿੱਥੋਂ ਪਹੁੰਚੇ ਜੇ, ਆ ਦੇਖੋ ਦਿੱਲੀ ਤੋਂ ਵੀ ਸੰਗਤਾਂ ਪਹੁੰਚੀਆਂ ਨੇ, ਤਾਂ ਕਿ ਆਪਣੇ ਵੀਰਾਂ ਦੇ ਨਾਲ ਕਿਸਾਨ ਭਰਾਵਾਂ ਦਾ ਨਵਾਂ ਸਾਲ ਮਨਾਇਆ ਜਾਵੇ। ਇਸੇ ਲਈ ਕਿਆ ਬਾਤ ਹੈ, ਹੌਸਲਾ ਬੁਲੰਦ ਕਰਨ ਵਾਸਤੇ ਇਹ ਸਾਰੇ ਲੋਕ ਪਹੁੰਚੇ ਨੇ। ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਕਿਸ ਤਰੀਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮਹਾਨ ਲੰਗਰਾਂ ਦੀ ਸੇਵਾ ਜਿੱਥੇ ਚੱਲਦੀ ਪਈ ਆ, ਉੱਥੇ ਦਿੱਲੀ ਦੀਆਂ ਸੰਗਤਾਂ ਵੱਲੋਂ ਬਹੁਤ ਵੱਡਾ ਸਹਿਯੋਗ ਮਿਲਦਾ ਪਿਆ। ਆਹ ਤੁਸੀਂ ਦੇਖ ਰਹੇ ਜੇ, ਸਾਰੇ ਦਿੱਲੀ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ, ਔਰ ਨਵਾਂ ਸਾਲ ਵਾਸਤੇ ਆਹ ਦੇਖੋ ਭੈਣ ਜੀ ਪਹੁੰਚੇ ਨੇ। ਆ ਵੀ ਤੁਸੀਂ ਵੀ ਦਿੱਲੀ ਤੋਂ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਜੇ? ਆਓ ਜੀ, ਆਓ, ਤੁਸੀਂ ਵੀ ਕੁਛ ਕਹਿਣਾ ਚਾਹੁੰਦੇ ਦਿੱਲੀ ਦੇ? ਦੇਖੋ ਸਭ ਦਿੱਲੀ ਸੰਗਤਾਂ ਬੋਲੋ ਜੀ, ਦਿੱਲੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨਵਾਂ ਸਾਲ ਇੱਥੇ ਮਨਾਉਣ ਆਏ ਕਿਸਾਨ ਵੀਰਾਂ ਦੇ ਨਾਲ? ਤੁਸੀਂ ਵੀ ਕਿਸਾਨ ਵੀਰਾਂ ਨਵਾਂ ਸਾਲ ਮਨਾਉਣ ਆਏ? ਇਹ ਦੇਖੋ ਸਾਰੇ ਕਿਸਾਨ ਵੀਰਾਂ ਦੇ ਨਾਲ ਆਪਣਾ ਨਵਾਂ ਸਾਲ ਮਨਾਉਣ ਵਾਸਤੇ ਪਹੁੰਚੇ ਨੇ। ਜਿੰਦਾਬਾਦ ਜਿੰਦਾਬਾਦ। ਸੋ ਇਹ ਤੁਸੀਂ ਦੇਖ ਰਹੇ ਜੇ, ਅੱਜ ਇੱਥੇ ਬੀਬੀਆਂ ਕੀਰਤਨ ਦਰਬਾਰ ਕਰ ਰਹੀਆਂ। ਦੇਖੋ ਇਹ ਬੀਬੀਆਂ ਪਹੁੰਚੀਆਂ ਨੇ ਦਿੱਲੀ ਕਮੇਟੀ ਦੇ ਇੱਥੇ ਹਾਲ ਦੇ ਅੰਦਰ। ਜਿਸ ਤਰ੍ਹਾਂ ਨਾਮ ਸਿਮਰਨ ਕਰਾ ਰਹੀਆਂ ਨੇ, ਹੁਣੇ ਕੀਰਤਨ ਕਰਕੇ ਹਟੀਆਂ ਨੇ ਸਾਡੀਆਂ ਬੀਬੀਆਂ ਇੱਥੇ। ਔਰ ਹੁਣ ਦੂਜਾ ਜੱਥਾ ਪਹੁੰਚਿਆ ਜਿਹੜਾ ਆਪ ਨੂੰ ਗੁਰਬਾਣੀ ਨਾਲ ਜੋੜਨ ਦਾ ਕੰਮ ਕਰ ਰਿਹਾ ਹੈ। ਇਸੇ ਤਰ੍ਹਾਂ ਸੰਗਤਾਂ ਸਾਰਾ ਦਿਨ ਦਿੱਲੀ ਦੀਆਂ ਸੰਗਤਾਂ ਇੱਥੇ ਪਹੁੰਚ ਕੇ ਮਹਾਨ ਸੇਵਾਵਾਂ ਚ ਹਿੱਸਾ ਪਾਉਂਦੀਆਂ ਨੇ। ਤੇ ਗੁਰੂ ਸਾਹਿਬ ਦੀ ਬੜੀ ਅਪਾਰ ਕਿਰਪਾ ਹੈ। ਆ ਦੇਖੋ ਸਭ ਲੋਕ ਅਲੱਗ ਅਲੱਗ ਇਲਾਕਿਆਂ ਤੋਂ ਅਲੱਗ ਅਲੱਗ ਦਿੱਲੀ ਦੇ ਦੇਸ਼ ਦੇ ਕੋਨੇ ਚੋਂ ਪਹੁੰਚੇ ਨੇ। ਤੁਸੀਂ ਦੇਖ ਰਹੇ ਜੇ, ਮੈਂ ਜਿਹੜੇ ਨਹੀਂ ਪਹੁੰਚੇ ਮੈਂ ਉਹਨਾਂ ਕਹਿਣਾ ਚਾਹੁੰਦਾ ਜਿਹੜੇ ਇੱਥੇ ਬਾਰਡਰ ਤੇ ਨਹੀਂ ਪਹੁੰਚੇ ਜ਼ਰੂਰ ਪਹੁੰਚਣ। ਤੁਸੀਂ ਦਿੱਲੀ ਤੋਂ ਪਹੁੰਚੇ ਜੇ, ਸੰਗਤ ਨੂੰ ਕੀ ਕਹਿਣਾ ਚਾਹੁੰਦੇ? ਸਾਨੂੰ ਸੁਣ ਰਹੇ ਲੋਕ ਜਿਹਨੇ, ਮੈਂ ਕਹੂੰਗਾ ਜਿਹਨੇ ਅਜੇ ਤੱਕ ਅੰਦੋਲਨ ਚ ਆ ਕੇ ਹਿੱਸਾ ਨਹੀਂ ਪਾਇਆ ਨਾ, ਉਹਨੇ ਦੁਨੀਆਂ ਚ ਦੇਖਿਆ ਹੀ ਕੁਛ ਨੀ। ਮੈਂ ਠੀਕ ਕਹਿ ਰਿਹਾ ਜੀ? ਜਿਹਨੇ